जस पंजाबी देखते हुए सारे दर्शकों को मेरे वालों प्यारी सत श्री अकाल तुहाडा स्वागत प्रोग्राम लॉ गाइड लाइव दे विच एंड ऑफ कोर्स जिस तरह हर हफ्ते तुहाडे नाल इस प्रोग्राम दे विच सारी लीगल ते खास करके इमीग्रेशन रिलेटेड खबरां अपडेट्स जानकारी सांझी करदे हां ते इस हफ्ते भी सानू ज्वाइन कर रहे हैं मिस्टर जसप्रीत सिंह अटॉर्नी एट लॉ। सत श्री अकाल जसप्रीत जी, प्रोग्राम दे विच तुहाडा एक बारी फिर स्वागत। सत श्री अकाल सुमिता जी। जसप्रीत जी, लुकिंग वेरी गुड टुडे, आई होप तुसी खैरियत हैगे। जसप्रीत जी, ऑफ कोर्स तुसी ते तुहाडी जो प्रैक्टिस दी स्पेशलिटी है इमीग्रेशन लॉ दे विच हैगी ते इमीग्रेशन लॉ नूं लैके लगातार सानूं अपडेट्स दी लोड़ है। आई थिंक कुछ तुसी साडे लई जिथे USCIS जो यूनाइटेड स्टेट्स दी कस्टम्स ते इमीग्रेशन इनफोर्समेंट बॉडी हैगी उहनूं लैके कुछ अपडेट्स दे नाल आपां शुरुआत करदे हां। जसप्रीत जी, USCIS ਦੀਆਂ ਜਿਹੜੀਆਂ ਫੀਸਿਸ ਨੇ ਉਹ ਇਨਕਰੀਜ਼ ਹੋ ਰਹੀਆਂ ਸਮੀਤਾ ਜੀ, ਜਿਵੇਂ ਜਾਂ ਆਪਾਂ ਜੋ ਵੀ ਅਪਲਾਈ ਕਰਦੇ ਹਾਂ ਇੱਥੇ, ਜਾਂ ਸਿਟੀਜ਼ਨਸ਼ਿਪ ਕਰਦੇ ਹਾਂ ਜਾਂ ਐਡਜਸਟਮੈਂਟ ਆਫ ਸਟੇਟਸ ਕਰਦੇ ਹਾਂ ਜਾਂ ਵਰਕ ਪਰਮਿਟ ਕਰਦੇ ਹਾਂ, ਉਹਦੀ ਇੱਕ ਬਕਾਇਦਾ ਇਮੀਗ੍ਰੇਸ਼ਨ ਦੀ ਫੀਸ ਭਰਨੀ ਹੁੰਦੀ ਹੈ। ਅਤੇ ਇਹ ਪਿਛਲੇ ਨਵੰਬਰ ਤੋਂ ਹੀ ਚੱਲ ਰਿਹਾ ਸੀਗਾ ਅਤੇ ਹੁਣ ਉਹ ਜਿਹੜੀਆਂ ਫੀਸਿਸ ਹੈਗੀਆਂ ਉਹ ਮਤਲਬ ਵਧਾ ਰਹੇ ਨੇ। ਫਾਈਨਲੀ ਇਹਨਾਂ ਨੇ ਡਿਸਾਈਡ ਕੀਤਾ ਅਤੇ ਉਹ ਪਬਲਿਸ਼ ਕਰਤਾ ਕਿ ਅਕਤੂਬਰ 2 ਤੋਂ ਸਾਰੀਆਂ ਫੀਸਿਸ ਵੱਧ ਜਾਣਗੀਆਂ। ਤਾਂ ਉਹਦੇ 'ਚ ਬੇਸਿਕਲੀ ਕੀ ਹੋਏਗਾ ਵੀ ਜਿਹੜੀ ਫੀਸ USCIS ਨੂੰ ਅਸੀਂ ਐਡਜਸਟਮੈਂਟ ਆਫ ਸਟੇਟਸ ਦੀ ਪੇ ਕਰਦੇ ਹਾਂ, ਆਲਮੋਸਟ ਡਬਲ ਹੋ ਰਹੀ ਹੈ। ਅੱਛਾ ਜੀ। ਅਤੇ ਹੁਣ ਅਸੀਂ ਜਿਹੜਾ ਪੇ ਕਰਦੇ ਹਾਂ ਉਹ $1,225 ਪੇ ਕਰਦੇ ਹਾਂ ਗ੍ਰੀਨ ਕਾਰਡ ਦੇ ਫਿੰਗਰਪ੍ਰਿੰਟ ਪਾ ਕੇ। ਅਤੇ ਜਿਹੜੀ ਮੈਰਿਜ ਪਟੀਸ਼ਨ ਜਾਂ ਰੈਲੇਟਿਵ ਪਟੀਸ਼ਨ ਜੇ ਕਿਸੇ ਨੇ ਆਪਣੇ ਸਪਾਊਸ ਦਾ ਕਰਨਾ ਜਾਂ ਪੇਰੈਂਟਸ ਦਾ ਕਰਨਾ, ਉਹਦੀ ਜਿਹੜੀ ਪਟੀਸ਼ਨ ਹੈਗੀ ਆ I-130 ਜਿਹਨੂੰ ਕਹਿੰਦੇ, ਉਹਦੀ ਹੈਗੀ 535। ਅਤੇ ਇਸ ਤਰ੍ਹਾਂ ਹੀ ਜਿਹੜੀ ਸਿਟੀਜ਼ਨਸ਼ਿਪ ਦੀ ਫੀਸ ਹੈਗੀ ਆ ਉਹ ਫਿੰਗਰਪ੍ਰਿੰਟ ਦੀ ਪਾ ਕੇ 725 ਆ, ਫਿੰਗਰਪ੍ਰਿੰਟ ਤੋਂ ਬਿਨਾਂ 640 ਆ। ਅਤੇ ਉਹ ਜਿਹੜੀ ਫੀਸ ਹੈਗੀ ਆ ਉਹ ਵੱਧ ਕੇ 1,000 ਤੋਂ ਉੱਪਰ ਹੋ ਰਹੀ ਆ, ਉਹ 1,000 ਤੋਂ ਉੱਪਰ ਫੀਸ ਜਿਹੜੀ ਹੈਗੀ ਆ ਉਹ ਮਤਲਬ ਹੁਣ ਹੋਏਗੀ। ਅਤੇ ਇਹਦੇ ਨਾਲ ਨਾਲ ਜਿਹੜੀ H-1 ਦੀ ਫੀਸ ਆ ਉਹ ਵੀ ਡਬਲ ਹੋ ਰਹੀ ਆ, ਆਲਮੋਸਟ 3,000 ਤੋਂ ਉੱਪਰ ਹੋ ਜਾਏਗੀ। ਅਤੇ ਇਹ ਜਿਹੜੀਆਂ ਫੀਸਿਸ ਨੇ ਇਹ ਵਧਣਗੀਆਂ, ਕਿਉਂਕਿ ਜਿਹੜੀ USCIS ਹੈ ਨਾ ਜੀ, ਉਹਦਾ ਜਿਹੜਾ ਗੁਜ਼ਾਰਾ ਉਹੀ ਸਾਰਾ ਜਿਹੜਾ ਹੈਗਾ ਉਹ ਜਿਹੜੀਆਂ ਫੀਸਿਸ ਆਪਾਂ ਇਹ ਇਕੱਠੀਆਂ ਕਰਦੇ ਆ ਉਹਦੇ ਉੱਤੇ ਚੱਲਦਾ, ਕਿਉਂਕਿ ਜਿਹੜੇ ਇੰਪਲੋਈਜ਼ ਨੇ ਉਹਨਾਂ ਜਿਹੜੀਆਂ ਸੈਲਰੀਜ਼ ਨੇ ਉਹ ਸਾਰੀਆਂ ਉਹ ਤੋਂ ਨਿਕਲਦੀਆਂ। ਅਤੇ ਉਹਦੇ 'ਚ ਬੇਸਿਕਲੀ ਉਹ ਹੁਣ ਪਿੱਛੇ ਘਾਟੇ 'ਚ ਜਿਹੜੇ ਜਾ ਰਹੇ ਸੀ ਅਤੇ ਉਹਨਾਂ ਨੇ ਗਵਰਨਮੈਂਟ ਨੂੰ ਕਿਹਾ ਸੀਗਾ ਕਿ ਸਾਨੂੰ $1.2 billion ਦਾ ਬੇਲ ਆਊਟ ਚਾਹੀਦਾ, ਜੇ ਸਾਨੂੰ ਬੇਲ ਆਊਟ ਨਹੀਂ ਕਰੋਗੇ ਤਾਂ ਸਾਨੂੰ ਸਾਡੇ ਕਾਫੀ ਜਿਹੜੇ ਆਫਿਸਰਸ ਨੇ ਉਹਨਾਂ ਨੂੰ ਫਰਲੋ ਕਰਨਾ ਪਊਗਾ, ਵੀ ਵਿਦਆਊਟ ਪੇ ਲੀਵ 'ਤੇ ਭੇਜਣਾ ਪਏਗਾ। ਉਹ ਫਿਰ ਪਹਿਲਾਂ ਤਾਂ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਕਰ ਰਹੀ ਸੀ ਕਿ ਇਹਨਾਂ ਨੂੰ ਤੁਸੀਂ ਜੇ ਫਰਲੋ 'ਤੇ ਭੇਜਣਾ ਤਾਂ ਇੱਕ ਜਿਹੜੀ ਹੈਗੀ ਆ ਅਗਸਤ ਤੋਂ ਭੇਜ ਦਿਓ, ਪਰ ਹੁਣ ਉਹ ਕਹਿ ਰਹੇ ਆ ਵੀ 30 ਅਗਸਤ ਤੋਂ ਤੱਕ ਵੇਟ ਕਰੋ। ਅਤੇ ਵੀ ਆਹ ਜਿਹੜਾ ਅਨਸਟੇਮਲਸ ਬਿੱਲ ਆ ਰਿਹਾ ਇਹਦੇ ਵਿੱਚ ਇਹਨਾਂ ਨੂੰ ਜਿਹੜਾ ਬੇਲ ਆਊਟ ਆ ਅਤੇ ਇਹਨਾਂ ਨੇ ਜਿਹੜਾ ਪੋਸਟ ਆਫਿਸ ਆ ਉਹਨੂੰ ਵੀ ਕਰਨਾ ਅਤੇ ਉਹਦੀਆਂ ਜਿਹੜੀਆਂ ਪ੍ਰੋਵੀਜ਼ਨਸ ਹੈਗੀਆਂ। ਸੋ ਬੇਸਿਕਲੀ ਜਿਹੜੀ ਇਹਦੀਆਂ ਫੀਸ ਸਟਰਕਚਰ ਹੈਗਾ ਉਹਨੂੰ ਤਾਂ ਵਧਾਇਆ ਕਿਉਂਕਿ ਐਤਕੀ ਜਿਹੜੀਆਂ ਐਪਲੀਕੇਸ਼ਨਾਂ ਕਾਫੀ ਘੱਟ ਗਈਆਂ ਨੇ, ਜਿਹੜੀਆਂ ਮਤਲਬ ਰਿਸਟ੍ਰਿਕਸ਼ਨਸ ਲਾਈਆਂ ਇਸ ਐਡਮਿਨਿਸਟ੍ਰੇਸ਼ਨ ਨੇ, ਉਹਦੇ ਕਰਕੇ ਲੋਕਾਂ ਨੇ ਘੱਟ ਅਪਲਾਈ ਕੀਤਾ ਅਤੇ ਜਿਹਦੇ ਕਰਕੇ ਕਿ ਜਿਹੜੀ USCIS ਆ ਉਹਦੇ ਖਰਚੇ ਪੂਰੇ ਨਹੀਂ ਹੋ ਰਹੇ। ਐਂਡ ਉਹ ਇਹ ਸੋਚ ਰਹੇ ਆ ਕਿ ਸਾਡੇ ਖਰਚੇ ਨਾ ਹੋਣ ਕਰਕੇ ਸਾਨੂੰ ਫੀਸ ਵਧਾਉਣੀ ਪਏਗੀ, ਆਪਣੀਆਂ ਜਿਹੜੀਆਂ ਇੰਪਲੋਈਜ਼ ਦੀਆਂ ਸੈਲਰੀਜ਼ ਵਗੈਰਾ ਉਹ ਕੱਢਣ ਵਾਸਤੇ। ਸੋ ਇਸ ਕਰਕੇ ਫੀਸਿਸ, ਪਰ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਫੀਸਿਸ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਮਤਲਬ ਕਈ ਕੈਟਾਗਰੀਜ਼ ਦੇ ਵਿੱਚ ਤਾਂ ਘੱਟ ਆ, ਜਿਵੇਂ ਹੁਣ ਵਰਕ ਪਰਮਿਟ ਦੀ 410 ਆ ਉਹ ਇਹ ਮਤਲਬ 550 ਕਰ ਰਹੇ ਆ, ਹੈ ਤਾਂ ਉਹ ਵੀ ਕਾਫੀ, ਪਰ ਐਜ਼ ਕੰਪੇਅਰ ਟੂ ਜੇ ਆਪਾਂ ਐਡਜਸਟਮੈਂਟ ਆਫ ਸਟੇਟਸ ਦੇਖੀਏ ਤਾਂ ਫੀਸ ਆਲਮੋਸਟ ਡਬਲ ਕਰ ਰਹੇ ਆ, 2,000 ਤੋਂ ਉੱਪਰ ਕਰ ਰਹੇ ਜਿਹੜੀ 1,225 ਆ। ਜਿਹੜੀ ਸਿਟੀਜ਼ਨਸ਼ਿਪ ਦੀ ਆ ਉਹਦੀ ਵੀ ਫੀਸ 80% ਵਧਾ ਰਹੇ ਆ, ਜਿਵੇਂ ਹੁਣ 725 ਆ 725 ਉਹਨੂੰ ਵਧਾ ਕੇ ਇਹ 1,100 ਕੁਛ ਕਰ ਰਹੇ ਆ। ਸੋ ਉਹ ਜਿਹੜੀ ਹੈਗੀ ਬੜੀ ਸਿਗਨੀਫਿਕੈਂਟ ਇਨਕਰੀਜ਼ ਆ। ਅਤੇ ਇਹਦੇ ਨਾਲ ਨਾਲ ਜਿਹੜੀ ਇੱਕ ਹੋਰ ਇੰਪੋਰਟੈਂਟ ਚੀਜ਼ ਆ ਉਹ ਹੈਗੀ ਆ ਵੀ ਜਿਹੜੀਆਂ ਹੁਣ ਪੋਲੀਟੀਕਲ ਸੈਲਮ ਦੀਆਂ ਐਪਲੀਕੇਸ਼ਨਾਂ ਆਪਾਂ ਭਰਦੇ ਹਾਂ ਉਹਦੇ ਵਿੱਚ ਕੋਈ ਫੀਸ ਨਹੀਂ ਹੁੰਦੀ, ਜਿਹੜਾ ਭਰਨ ਵਾਲਾ ਆ ਜਾਂ ਅਪਲਾਈ ਕਰਨ ਵਾਲਾ ਕੋਈ ਵਕੀਲ ਆ ਉਹਦੀ ਫੀਸ ਤਾਂ ਹੋ ਸਕਦੀ ਆ, ਪਰ ਗਵਰਨਮੈਂਟ ਦੀ ਕੋਈ ਫੀਸ ਨਹੀਂ ਹੈਗੀ, ਉਹ ਫ੍ਰੀ ਹੁੰਦੀ ਆ ਐਪਲੀਕੇਸ਼ਨ, ਉਹਦੀ ਵੀ ਇਹਨਾਂ ਨੇ ਫੀਸ ਲਾਤੀ ਆ $50। ਸੋ ਜੇ ਹੁਣ ਕਿਸੇ ਨੇ ਪੋਲੀਟੀਕਲ ਸੈਲਮ ਦੀ ਐਪਲੀਕੇਸ਼ਨ ਭਰਨੀ ਆ ਤਾਂ ਉਹਨੂੰ $50 ਜਿਹੜੀ ਫੀਸ ਉਹਦੀ ਭਰਨੀ ਪਏਗੀ। ਅਤੇ ਉਹਦੇ ਨਾਲ ਨਾਲ ਜੇ ਫਰਜ਼ ਕਰੋ ਕਿਸੇ ਨੇ ਸੈਲਮ ਦਾ ਵਰਕ ਪਰਮਿਟ ਕਰਨਾ, ਜਿਹੜਾ ਫਸਟ ਟਾਈਮ ਵਰਕ ਪਰਮਿਟ ਆ ਉਹ ਇਸ ਟਾਈਮ ਫ੍ਰੀ ਆ, ਜਿਵੇਂ ਕਿਸੇ ਨੇ ਅੱਜ ਜੇ ਸੈਲਮ ਲਾਇਆ ਤਾਂ ਉਹਨੂੰ 180 ਦਿਨ ਪੂਰੇ ਹੋ ਗਏ ਤਾਂ ਉਹ 6 ਮਹੀਨੇ ਬਾਅਦ ਵਰਕ ਪਰਮਿਟ ਕਰ ਸਕਦਾ ਵਰਕ ਆਥੋਰਾਈਜੇਸ਼ਨ ਲਈ। ਉਹ ਜਿਹੜਾ ਫਸਟ ਇਨੀਸ਼ੀਅਲ ਵਰਕ ਪਰਮਿਟ ਆ ਉਹਦੀ ਕੋਈ ਗਵਰਨਮੈਂਟ ਦੀ ਫੀਸ ਨਹੀਂ ਹੁੰਦੀ,
लेकिन जे रिन्यू करवाना तुसी अपना 2 ਸਾਲਾਂ ਬਾਅਦ ਉਹਦੀ ਫੀਸ ਹੈਗੀ ਆ 410 ਹੁਣ ਇਹ ਜਿਹੜਾ ਇਨੀਸ਼ੀਅਲ ਵਰਕ ਪਰਮਿਟ ਆ ਜਿਹੜਾ ਪਹਿਲੀ ਵਾਰੀ ਅਪਲਾਈ ਕਰਨਾ ਉਹਦੀ ਫੀਸ ਵੀ ਐਡ ਕਰ ਰਹੇ ਆ ਸੋ ਉਹਦੀ ਵੀ ਫੀਸ ਭਰਨੀ ਪਏਗੀ ਜਿਹੜੀ ਕਿ 550 ਕਰ ਰਹੇ ਆ 410 ਤੋਂ ਵਧਾ ਕੇ ਤੇ ਉਹ ਮਤਲਬ ਇਨੀਸ਼ੀਅਲ ਦੀ ਵੀ ਉਹੀ ਆ ਰਿਨਿਊਅਲ ਦੀ ਵੀ ਉਹੀ ਆ ਤੇ ਉਹਦੇ ਨਾਲ ਨਾਲ ਜੇ ਸੈਲਮ ਐਪਲੀਕੇਸ਼ਨ ਆ ਉਹਦੀ $50 ਇਹ ਫੀਸ ਰੱਖ ਰਹੇ ਆ ਅਪਲਾਈ ਕਰਨ ਦੀ ਤੇ ਹੈ ਤਾਂ ਮਿਨੀਮਲ ਆ ਮਤਲਬ ਜ਼ਿਆਦਾ ਨਹੀਂ ਆ ਪਰ ਹੈਰਾਨੀ ਦੀ ਗੱਲ ਹੈ ਵੀ ਅੱਜ ਤੱਕ ਜਦੋਂ ਦਾ ਸੈਲਮ ਸ਼ੁਰੂ ਹੋਇਆ ਉਦੋਂ ਫੀਸ ਨਹੀਂ ਰੱਖੀ ਕਿਸੇ ਨੇ ਜੀ ਇਹ ਪਹਿਲੀ ਵਾਰੀ ਆ ਕਿ ਇਹਦੀ ਇਹ ਫੀਸ ਰੱਖ ਰਹੇ ਨਹੀਂ ਆਈ ਥਿੰਕ ਇਹ ਸਾਨੂੰ ਇਹੀ ਦੱਸਦਾ ਹੈ ਕਿ ਕਾਫੀ ਇਮੀਗ੍ਰੇਸ਼ਨ ਰਿਲੇਟਡ ਚੇਂਜਸ ਇਹ ਐਡਮਿਨਿਸਟ੍ਰੇਸ਼ਨ ਵੱਲੋਂ ਦੇਖਣ ਨੂੰ ਮਿਲ ਰਿਹਾ ਹੈ ਐਂਡ ਕਾਫੀ ਇਹੋ ਜਿਹੇ ਚੇਂਜਸ ਹੈਗੇ ਜੋ ਸ਼ਾਇਦ ਲੌਂਗ ਟਰਮ ਲਈ ਰਹਿਣ ਇਸ ਸਿਸਟਮ ਦੇ ਵਿੱਚ ਸੋ ਆਈ ਐਮ ਗਲੈਡ ਕਿ ਤੁਸੀਂ ਸਾਨੂੰ ਇਹ ਸਾਰੀ ਜਾਣਕਾਰੀ ਦਿੱਤੀ ਅਤੇ ਜਸਪ੍ਰੀਤ ਜੀ ਹਰ ਹਫ਼ਤੇ ਆਪਾਂ ਇਹ ਵੀ ਲੋਕਾਂ ਨੂੰ ਦੱਸਦੇ ਹਾਂ ਕਿ ਜੋ ਕੋਰਟਸ ਹਨ ਉਹ ਕਦੋਂ ਖੁੱਲ੍ਹ ਰਹੀਆਂ ਅਤੇ ਉਹਦੇ ਵਿੱਚ ਵੀ ਕਾਫੀ ਡਿਲੇ ਹਾਲੇ ਵੀ ਦੇਖਣ ਨੂੰ ਮਿਲ ਰਹੀ ਹੈ ਖਾਸ ਕਰਕੇ ਜਿਸ ਤਰ੍ਹਾਂ ਯੂਨਾਈਟਿਡ ਸਟੇਟਸ ਦੇ ਵਿੱਚ ਵੱਖ ਵੱਖ ਸਟੇਟਸ ਵਿੱਚ ਕੇਸਿਸ ਵੱਧ ਰਹੇ ਆ ਨਾ ਕਿ ਕਮ ਹੋ ਰਹੇ ਅਤੇ ਇਮੀਗ੍ਰੇਸ਼ਨ ਕੋਰਟਸ ਦੀ ਖੁੱਲ੍ਹਣ ਦੀ ਕੀ ਖਬਰ ਸ਼ਮੀਤਾ ਜੀ ਜਿਹੜੀਆਂ ਕੋਰਟਸ ਹੈਗੀਆਂ ਇਮੀਗ੍ਰੇਸ਼ਨ ਦੀਆਂ ਉਹ ਕੁਝ ਸਟੇਟਾਂ ਦੇ ਵਿੱਚ ਤਾਂ ਖੁੱਲ੍ਹੀਆਂ ਨੇ ਜਿਵੇਂ ਕਿ ਸ਼ਿਕਾਗੋ ਵਾਲੀ ਜਿਹੜੀ ਇਮੀਗ੍ਰੇਸ਼ਨ ਕੋਰਟ ਆ ਖੁੱਲ੍ਹੀ ਆ ਡਿਟਰੋਇਟ ਦੀ ਜਿਹੜੀ ਮਿਸ਼ੀਗਨ ਦੀ ਖੁੱਲ੍ਹੀ ਕਲੀਵਲੈਂਡ ਦੀ ਅਤੇ ਲੂਜ਼ੀਆਨਾ ਵਗੈਰਾ ਦੀਆਂ ਪਰ ਜਿਹੜੀਆਂ ਜਾਣੀ ਕਿ ਮੈਜੋਰਿਟੀ ਕਹਿ ਲਓ ਕੋਰਟਸ ਨੇ ਉਹ ਅਜੇ ਵੀ ਬੰਦ ਨੇ ਜਿਨ੍ਹਾਂ ਵਿੱਚ ਕਿ ਨਿਊਯਾਰਕ ਦੀਆਂ ਕੋਰਟਸ ਹੋ ਗਈਆਂ ਅਤੇ ਉੱਥੇ ਜਿਵੇਂ 26 ਫੈਡਰਲ ਪਲਾਜ਼ਾ ਕੋਰਟ ਆ ਵੈਰਿਕ ਸਟਰੀਟ 'ਤੇ ਆ ਇਹ ਕੋਰਟਸ ਉੱਧਰੋਂ ਕੈਲੀਫੋਰਨੀਆ ਦੀਆਂ ਕੋਰਟਸ ਹੋ ਗਈਆਂ ਕੈਲੀਫੋਰਨੀਆ ਦੇ ਵਿੱਚ ਇੱਕ ਤਾਂ ਕੋਰਟ ਸੈਨ ਫਰਾਂਸਿਸਕੋ ਆ ਇੱਕ ਸੈਕਰਾਮੈਂਟੋ ਆ ਇੱਕ ਜਿਹੜੀ ਹੈਗੀ ਆ ਉਹ LA ਏਰੀਆ ਦੇ ਵਿੱਚ ਕੋਰਟਸ ਨੇ ਅਤੇ ਇਹ ਸਾਰੀਆਂ ਜਿਹੜੀਆਂ ਕੋਰਟਸ ਹੈਗੀਆਂ ਕੁਛ ਜਿਹੜੀਆਂ ਫਲੋਰਿਡਾ ਦੇ ਵਿੱਚ ਕੋਰਟਸ ਹੈਗੀਆਂ ਮਿਆਮੀ ਵਗੈਰਾ ਉਹ ਸਾਰੀਆਂ ਜਿਹੜੀਆਂ ਕੋਰਟਸ ਨੇ ਉਹ ਬੰਦ ਨੇ ਅਜੇ ਅਤੇ ਉਹ ਪਹਿਲਾਂ ਤਾਂ ਇਹਨਾਂ ਨੇ ਕਿਹਾ ਸੀ 14 ਤੱਕ ਵੀ ਬੰਦ ਹੈਗੀਆਂ 14 ਅਗਸਤ ਤੱਕ ਹੁਣ ਇਹਨਾਂ ਨੇ ਵਧਾ ਤਾ ਉਹਨੂੰ ਅਤੇ ਇਹਨਾਂ ਨੇ ਕਰਤਾ 21 ਅਗਸਤ ਤੱਕ ਜੀ ਸੋ 21 ਅਗਸਤ ਤੱਕ ਜਿਹੜੀਆਂ ਕੋਰਟਸ ਹੈਗੀਆਂ ਉਹ ਮਤਲਬ ਬੰਦ ਨੇ 21 ਮਤਲਬ ਫਰਾਈਡੇ ਤੱਕ ਅਤੇ 21 ਤੋਂ ਬਾਅਦ ਖੁੱਲ੍ਹਣਗੀਆਂ 23-24 ਨੂੰ ਉਹ ਵੀ ਪਤਾ ਨਹੀਂ ਸ਼ਾਇਦ ਵੱਧ ਜਾਵੇ ਦੁਬਾਰਾ ਹੋਰ ਹਫ਼ਤਾ 10 ਦਿਨ ਸੋ ਹਫ਼ਤਾ ਕਰਕੇ ਵਧਾ ਰਹੇ ਆ ਅਤੇ ਇੱਕ ਜਿਹੜਾ ਇਮੀਗ੍ਰੇਸ਼ਨ ਦੇ ਜੱਜਾਂ ਨੇ ਗਵਰਨਮੈਂਟ 'ਤੇ ਕੇਸ ਕੀਤਾ ਸੀਗਾ ਆਪਾਂ ਪਿੱਛੇ ਡਿਸਕਸ ਕੀਤਾ ਸੀ ਕਿ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਸਾਡਾ ਓਪੀਨੀਅਨ ਜਾਂ ਸਾਡਾ ਵਿਊ ਪੁਆਇੰਟ ਆ ਉਹ ਰੱਖਣ ਨਹੀਂ ਦਿੰਦੇ ਅਤੇ ਸਾਡਾ ਰਾਈਟ ਹੈਗਾ ਐਜ਼ ਅ ਸਿਟੀਜ਼ਨ ਕਿ ਅਸੀਂ ਆਪਣਾ ਵਿਊ ਪੁਆਇੰਟ ਰੱਖ ਸਕੀਏ ਜਾਂ ਆਪਣਾ ਜਿਹੜਾ ਕੋਈ ਕੰਸਰਨ ਹੈ ਖਾਸ ਕਰਕੇ ਉਹਦਾ ਕੰਸਰਨ ਸੀ ਕਰੋਨਾ ਵਾਇਰਸ ਦੀ ਜਿਹੜੀ ਓਪਨਿੰਗਸ ਵਗੈਰਾ ਹੈਗੀਆਂ ਇਹਦੇ ਕਰਕੇ ਵੀ ਉਹ ਸਾਨੂੰ ਗਵਰਨਮੈਂਟ ਕਹਿੰਦੀ ਆ ਵੀ ਤੁਹਾਨੂੰ ਕੋਈ ਰਾਈਟ ਨਹੀਂ ਹੈਗਾ ਬੋਲਣ ਦਾ ਅਤੇ ਉਹਦੇ ਵਿੱਚ ਉਹਨਾਂ ਨੂੰ ਵੱਡੀ ਜਿੱਤ ਇੱਕ ਮਿਲੀ ਆ ਕਿ ਜਿਹੜੀ ਗਵਰਨਮੈਂਟ ਨੇ ਕਿਹਾ ਸੀ ਵੀ ਇਹ ਇਹ ਜਿਹੜੀ ਹੈਗੀ ਯੂਨੀਅਨ ਹੀ ਹੈ ਨਹੀਂ ਕਿਉਂਕਿ ਜਿਹੜੀਆਂ ਯੂਨੀਅਨਸ ਨੇ ਉਹਨਾਂ ਨੂੰ ਐਕਸੈਪਸ਼ਨ ਹੈਗੀ ਆ ਕਿ ਉਹਦੇ ਜਿਹੜੇ ਮੈਂਬਰਸ ਨੇ ਉਹ ਆਪਣਾ ਜਿਹੜਾ ਵਿਊ ਪੁਆਇੰਟ ਹੈਗਾ ਰੱਖ ਸਕਦੇ ਆ ਅਤੇ ਗਵਰਨਮੈਂਟ ਨੇ ਕਿਹਾ ਸੀ ਇਹ ਕੋਈ ਯੂਨੀਅਨ ਨਹੀਂ ਹੈਗੀ ਅਤੇ ਲੇਕਿਨ ਉਹ ਅੱਜ ਉਹਨਾਂ ਨੇ ਜਿਹੜੀ ਹੈਗੀ ਆ ਲੇਬਰ ਵਾਲੀ ਏਜੰਸੀ ਜਿਹੜੀ ਆ ਉਹਨੇ ਮਤਲਬ ਰੂਲ ਕੀਤਾ ਕਿ ਇਹ ਯੂਨੀਅਨ ਹੈਗੀ ਆ ਤਾਂ ਆਪਣਾ ਜਿਹੜਾ ਵਿਊ ਪੁਆਇੰਟ ਹੈਗਾ ਉਹ ਜਿਹੜੇ ਇਮੀਗ੍ਰੇਸ਼ਨ ਦੇ ਜੱਜ ਹੈਗੇ ਆ ਉਹ ਰੱਖ ਸਕਦੇ ਆ ਸੋ ਇਹਦੇ ਨਾਲ ਵੀ ਹੁਣ ਜਿਹੜਾ ਉਹਨਾਂ ਨੇ ਕੇਸ ਕੀਤਾ ਹੋਇਆ ਉਹਦੇ 'ਚ ਇਹਨਾਂ ਨੂੰ ਥੋੜ੍ਹੀ ਜਿਹੀ ਕਾਮਯਾਬੀ ਮਿਲੀ ਆ ਅਤੇ ਹੁਣ ਅੱਗੇ ਡਿਸਟ੍ਰਿਕਟ ਕੋਰਟ ਨੇ ਇਹਦੇ ਉੱਤੇ ਫੈਸਲਾ ਕਰਨਾ ਅਤੇ ਹੋਪਫੁਲੀ ਇਹਨਾਂ ਨੂੰ ਸ਼ਾਇਦ ਅਲਾਓ ਕਰ ਦੇਣਗੇ ਆਪਣਾ ਵਿਊ ਪੁਆਇੰਟ ਰੱਖਣ ਲਈ ਉਹ ਵੀ ਤੁਸੀਂ ਆਪਣਾ ਬਲਕਿ ਇਹ ਤਾਂ ਜਿਹੜੇ ਹੁਣ ਜੱਜਸ ਨੇ ਉਹ ਕੋਈ ਆਮ ਬੰਦੇ ਤਾਂ ਹੈ ਨਹੀਂ ਕਿ ਉਹ ਤਾਂ ਬੜੇ ਹਾਈਲੀ ਇੰਟਲੈਕਚੁਅਲ ਬੰਦੇ ਨੇ ਜਿਹੜੇ ਪਹਿਲਾਂ ਵਕੀਲ ਰਹੇ ਆ ਅਤੇ ਚੰਗੇ ਲਾਅ ਸਕੂਲਾਂ ਤੋਂ ਪੜ੍ਹੇ ਆ ਇਨਐਕਸਪੀਰੀਅੰਸ ਨੇ ਤਾਂ ਉਹਨਾਂ ਦਾ ਵਿਊ ਪੁਆਇੰਟ ਤਾਂ ਬੜਾ ਕੀਮਤੀ ਆ ਉਹ ਤਾਂ ਲੈਣਾ ਚਾਹੀਦਾ ਉਹਨਾਂ ਦਾ ਵਿਊ ਪੁਆਇੰਟ ਮਤਲਬ ਨਾ ਲੈਣ ਦਾ ਕੋਈ ਵਜ੍ਹਾ ਸਮਝ ਨਹੀਂ ਆਈ ਕਿਉਂਕਿ ਉਹ ਤਾਂ ਜੇ ਕੋਈ ਗੱਲ ਕਹਿਣਗੇ ਤਾਂ ਉਹ ਬਲਕਿ ਜਿਹੜਾ ਲਾਅ ਹੈਗਾ ਉਹਦੇ ਮੁਤਾਬਕ ਹੋਏਗੀ ਪ੍ਰੋਪਰ ਹੋਏਗੀ ਅਤੇ ਜਿਹੜੀ ਜਿਹੜਾ ਜਸਟਿਸ ਹੈਗਾ ਉਹਦੇ ਮੁਤਾਬਕ ਹੋਏਗੀ ਅਤੇ ਉਹਨੂੰ ਤੁਸੀਂ ਐਕਸਪ੍ਰੈਸ ਕਰਨ ਵਾਸਤੇ ਰੋਕਣ ਦੀ ਕੋਈ ਸੈਂਸ ਨਹੀਂ ਬਣਦੀ ਜੀ ਬਟ ਜਸਪ੍ਰੀਤ ਜੀ ਜਿੱਥੇ ਪਬਲਿਕ ਹੈਲਥ ਕ੍ਰਾਈਸਿਸ ਵਿੱਚ ਹੈਲਥ ਐਕਸਪਰਟਸ ਨੂੰ ਆਪਣਾ ਓਪੀਨੀਅਨ ਰੱਖਣ ਤੋਂ ਰੋਕਿਆ ਜਾ ਰਿਹਾ ਉੱਥੇ ਲੀਗਲ ਤੌਰ 'ਤੇ ਲੀਗਲ ਐਕਸਪਰਟਸ ਨੂੰ ਸਾਨੂੰ ਇਹ ਚੀਜ਼ ਸੁਣੀਏ ਕੋਈ ਸਰਪ੍ਰਾਈਜ਼ ਨਹੀਂ ਫੀਲ ਹੋ ਰਿਹਾ ਬਟ ਤੁਸੀਂ ਇਹ ਯੂਨੀਅਨ ਦੀ ਗੱਲ ਛੇੜੀ ਹੈ ਮੈਂ ਜ਼ਰੂਰ ਤੁਹਾਡਾ ਖਿਆਲ ਸੁਣਨਾ ਚਾਹੁੰਦੀ ਹਾਂ ਆਪਾਂ ਹਮੇਸ਼ਾ ਥੋੜ੍ਹੀ ਜਿਹੀ ਕਰੰਟ ਇਵੈਂਟਸ ਦੀ ਗੱਲ ਕਰਦੇ ਹਾਂ ਅਤੇ ਜਿੱਥੇ ਜੋ ਇਸ ਸਕੂਲਸ ਰੀਓਪਨਿੰਗ ਦਾ ਮਸਲਾ ਚੱਲ ਰਿਹਾ ਬੜੇ ਵੱਡੇ ਤੌਰ 'ਤੇ ਲੋਕ ਦੋਨੋਂ ਸਾਈਡ 'ਤੇ ਡਿਵਾਈਡਡ ਹਨ ਬੱਚਿਆਂ ਨੂੰ ਤੁਸੀਂ ਸਕੂਲ ਸੈਂਡ ਕਰਨਾ ਚਾਹੀਦਾ ਜਾਂ ਨਹੀਂ ਅਤੇ ਜੋ ਬਾਕੀ ਭਾਵੇਂ ਟੀਚਰਸ ਇੰਪਲੋਈਜ਼ ਫੈਕਲਟੀ ਜਾਂ ਫੈਮਿਲੀ ਮੈਂਬਰਸ ਬੱਚਿਆਂ ਦੇ ਨਾਲ ਐਕਸਪੋਜ਼ ਹੋ ਸਕਦੇ ਉਹਨਾਂ ਦਾ ਕੀ ਹੋਏਗਾ ਸੋ ਇੱਥੇ ਲੈ ਕੇ ਜੋ ਟੀਚਰਸ ਯੂਨੀਅਨਸ ਹਨ ਵੱਖ ਵੱਖ ਆਈ ਥਿੰਕ ਦਸ ਵਨ ਆਫ ਦ ਸੈਕਿੰਡ ਲਾਰਜੈਸਟ ਟੀਚਰਸ ਯੂਨੀਅਨ ਇਨ ਦ ਕੰਟਰੀ ਨੇ ਇਹ ਚੀਜ਼ ਐਕਸਪ੍ਰੈਸ ਕੀਤੀ ਹੈ ਕਿ ਉਹ ਕਿਸੇ ਤਰ੍ਹਾਂ ਦਾ ਲੀਗਲ ਐਕਸ਼ਨ ਲੈਣਗੇ
अगर उन्हां नूं फोर्स किया जाता है स्कूल ते रीओपन करन लई इन परसन क्लासेस लई, ते लीगल तौर ते इस केस दे विच तुहानूं लगदा है कि उन्हां दे कोई ग्राउंड्स हन या जो स्कूल्स हैगे जिथे ते पब्लिक स्कूल्स दा गल आंदी है उन्हां दे कोल इस तरह दी कोई लीगल स्टैंडिंग नहीं हैगी? नहीं, स्टैंडिंग तो हैगी है, क्योंकि जिम्मे हुण जे इमीग्रेशन जज केस कर सकते हैं कोर्ट च, हालांकि जिहड़े कि बिल्कुल डायरैक्टली गवर्नमेंट के इंपलॉई ने, जो डिपार्टमेंट ऑफ जस्टिस है उसके इंपलॉईज ने, भी असी यूएस सिटीजन हैगे हैं तो मतलब साडा राइट हैगा कि असी अपनी गल कह सकी। उन्हों का भी ज़्यादा जो कंसर्न है वह कोरोना वायरस से रिलेटेड ही है, जिहड़ियां ओपनिंग्स हो रही ने जां किस तरह कोर्ट्स खोलियां जाण, क्योंकि आफ्टर ऑल फेस तो उन्होंने करना कोर्टा च, तो लोगों को उन्होंने मिलना एक पब्लिक प्लेस है। इस तरह ही जो टीचर्स ने हुण जिहड़ी क्लास आ टीचर्स ने पढ़ानी है, तो जे हुण टीचर जिहड़ा हैगा वह अपने आप को सेफ नहीं फील कर रहा, जे उन्होंने ये लगता भी मैं अपना जिहड़ी मेरी जॉब है, हुण टीचर की जॉब भी जिहड़ी है बड़ी इंपोर्टेंट तो बड़ी हाईली रिस्पैक्टेबल जॉब है, तो जे वह उन्होंने अपनी जॉब को चंगी तरह कर ही नहीं सकता इस डर तो भी उन्होंने आप ही फिक्र है, क्योंकि कई जो टीचर्स ने ज्यादा उम्र के है, उन्होंने हैल्थ जी है कंप्रोमाइज है, जिम्मे किसी डायबिटीज आ, किसी ओवरवेट आ, कोई किसी कोई एजमा की प्रॉब्लम है, किसी हार्ट की आ, तो जो जे है बंदे उन्होंने तो वह तो हाई रिस्क ने इस अपना कोरोना वायरस के, बल्कि पिछले खबर आई थी कि जॉर्जिया के स्कूल के मतलब पहले दिन ही एक बच्चा जोड़ा है वो मतलब पॉजिटिव हो गया, तो उन्होंने मुड़ के वो सारा जोड़ा है बंद करना पाया। एरिजोना च भी इस तरह की खबर आई है कि मतलब पिछले जी आई थी मतलब पिछले महीने के उत्थे स्कूल खुलिया, तो उत्थे कई टीचर जिहड़े हैगे आ वो हो गए, क्योंकि आफ्टर ऑल जिहड़े टीचर्स ने उन्होंने बच्चों नाल कम्यूनीकेट करना, तो जिहड़ी ये रिक्वायरमेंट हैगी भी सारा दिन मास्क पा के रखो, दो घंटे भी मास्क पा लो तो थोड़ी बस हो जाती है भी लगातार, तो जिहड़े बच्चे हैगे उन्हां तों किद्दां तुसीं एक्सपैक्ट करोगे कि वह सारा दिन ही मास्क पा के रखणगे, सारा दिन ही जिहड़ा हैगा सोशल डिस्टेंस मेंटेन करनगे, तो टीचर भी रखणगे, ये काफ़ी ज़्यादा मतलब हार्ड है, तो जे मास्क नहीं पाउणगे तो वह सीधा ही एक्सपोज कर रहे, अपने आप नूं भी कर रहे, बच्चों नूं भी कर रहे, जे एक बच्चा भी बीमार हो गया तो वह जाके अपनी सारी फैमिली नूं, चाहे उहनूं आप कुछ नहीं हुंदा क्योंकि बच्चों की हाई इम्यूनिटी हुंदी आ, तो हो सकता है बच्चा इस तों ज़्यादा अफैक्ट ना होवे पर कैरियर तो बन सकता हो, तो इस करके वह अगे जिहड़ा हैगा वो मतलब कैरी करके तो अपने पेरेंट्स नूं ग्रैंड पेरेंट्स नूं जां टीचर्स नूं ये जिहड़ा कोविड दे सकदा। सो इस करके इस हालात दे विच मेरा तो ख्याल है कि जिहड़ी टीचर्स दा केस वैलिड आ ते उहदे च उहनां नूं कामयाबी मिलेगी, पर यह भी डिपेंड स्टेट टू स्टेट करेगा, क्योंकि जज जिहड़े ने हुण जिवें हुण जॉर्जिया वर्गी स्टेट दे विच जे तुसीं केस करोगे तो उत्थे हुण पता नहीं कामयाबी किस तरह की होएगी, जे इही केस न्यूयॉर्क जां कैलिफोर्निया च होवे जड़े क्योंकि ज्यादा अफेक्टेड स्टेटा है चांस ज्यादा, हम पिछे जी एक केस आया के जड़ी मतलब यूएस सुप्रीम कोर्ट को केस गया नवाडा का, उस की होया भी जी चर्च हैगी उन्हें केस किया के साढ़े तो रिस्ट्रिक्शन लाई है भी 50 तो वध बंदे चर्च कट्ठे नहीं हो सकते, तो उन्होंने कहा भी ये साडी जिहड़ा राइट ऑफ फ्रीडम हैगा उहदे उत्ते रिस्ट्रिक्शन है कि तुसीं किवें कह सकते हो भी 50 ही जा सकते हैं, सुप्रीम कोर्ट च गया, सुप्रीम कोर्ट ने भी 5-4 रूलिंग चर्च दे अगेंस्ट रूल किया, उन्होंने कहा भी जो गवर्नर का फैसला है कि 50 तो घट बंदे ही जा सकते हैं, ये हैल्थ से सेफ्टी कंसर्न वास्ते आ, इहदा रिलीजियस जिहड़ी फ्रीडम आ लेना देना नहीं हैगा, ते जदों मतलब इह जिहड़ा हैगा थ्रेट कोरोना दा खत्म हो जाऊगा फिर चाहे जिन्ने मर्जी बंदे इकट्ठे हो जाण भावें 500 बंदा कर लो, पर हुण जिहड़ा हैगा वो जे ज़्यादा बंदे इकट्ठे करोगे तो हैल्थ कंसर्न आ, ते बंदियां नूं इह कोरोना वायरस नाल अफेक्टेड हो सकदे आ, ते आपां देखिया वी आ वी जिथे इकट्ठ होया चाहे वह चर्च च होया जां किते होर जगह होया जां प्राइवेट जिहड़ियां पार्टीज च होया जां मतलब किसे ईवेंट ते होया तां बंदे जिहड़े हैगे आ इनफेक्ट होए आ, ते उहनां विचों कई तो बच गए कुछ नहीं होया पर कई बंदे दी जान भी चली गई है, सो इसे तरह ही स्कूल ने, तो जे स्कूलों नूं तुसीं विदाउट एनी प्रकॉशन उदा ही खोल दोगे तो उहदे विच हुण जिन्हां ने खोले इंडियाना खोले उत्थे भी बंद करने पए, जिहड़े एरीजोना च खोले उत्थे भी प्रॉब्लम आ, मतलब जिथे जिथे खोलोगे उत्थे प्रॉब्लम आएगी, उहदे नाल बैटर आ, बाकी कई स्टेटा ने तो अशमिता जी कहता भी असीं नहीं खोलने,
ਜਿਵੇਂ ਕੈਲੀਫੋਰਨੀਆ ਦੇ ਵਿੱਚ ਇਹਨਾਂ ਨੇ ਆਨਲਾਈਨ ਕਰਤਾ ਸਾਰਾ ਜਿਹੜਾ ਸਮੈਸਟਰ ਹੈਗਾ, ਤੇ ਇਹਦੇ ਜਿਹੜੀਆਂ ਮਤਲਬ ਹਾਇਰ ਐਜੂਕੇਸ਼ਨ ਹੈਗੀ ਜਿਹੜੀ ਯੂਨੀਵਰਸਿਟੀਜ਼ ਨੇ ਜਾਂ ਕਾਲਜਿਸ ਨੇ ਉਹ ਵੀ ਆਨਲਾਈਨ ਆ, ਤੇ ਜਿਹੜੇ ਸਕੂਲ ਨੇ ਉਹ ਵੀ ਆਨਲਾਈਨ ਹੀ ਨੇ ਸਾਰੇ। ਸੋ ਇਸ ਕਰਕੇ ਮੇਰਾ ਖਿਆਲ ਆ ਵੀ ਹੋਰ ਥਾਵਾਂ ਤੇ ਵੀ ਜ਼ਿਆਦਾ ਤਾਂ ਇਹੀ ਟ੍ਰੈਂਡ ਹੋਏਗਾ ਵੀ ਆਨਲਾਈਨ ਹੀ ਕਰੋ ਇੱਕ ਸਮੈਸਟਰ, ਕਿਉਂਕਿ ਜਦ ਤੱਕ ਇਹਦੀ ਵੈਕਸੀਨ ਨਹੀਂ ਆਉਂਦੀ, ਜੋ ਕਿ ਹੋਪ ਹੈਗੀ ਆ ਵੀ ਜਿਵੇਂ ਹੁਣ 3 ਵੈਕਸੀਨਸ ਇਸ ਟਾਈਮ ਤੇ ਜਿਹੜੀਆਂ ਹੈਗੀਆਂ ਉਹ 3rd ਫੇਜ਼ ਦੇ ਵਿੱਚ ਹੈਗੀਆਂ, ਇੱਕ ਤਾਂ ਜਿਹੜੀ ਹੈਗੀ ਆਕਸਫੋਰਡ ਵਾਲੀ ਆ, ਇੱਕ ਜਿਹੜੀ ਮੋਡਰਨਾ ਵਾਲੀ ਆ, ਤੇ ਇੱਕ ਹੋਰ ਆ ਤੀਸਰੀ, ਤੇ ਇਹ ਜਿਹੜੀਆਂ 3 ਹੈਗੀਆਂ ਇਹਨਾਂ ਦਾ ਮਤਲਬ 3rd ਫੇਜ਼ 'ਚ ਪਹੁੰਚ ਚੁੱਕੀਆਂ ਨੇ। ਮਤਲਬ ਇਹ ਹੈਗਾ 3rd ਫੇਜ਼ ਦਾ ਵੀ ਬਹੁਤ ਜ਼ਿਆਦਾ ਬੰਦਿਆਂ ਨੂੰ ਉਹ ਉਹਨਾਂ ਉੱਤੇ ਟਰਾਈ ਕਰ ਰਹੇ ਆ ਆਹ ਮਹੀਨੇ 'ਚ, ਅਗਸਤ ਦੇ ਉੱਤੇ। ਜੇ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਆ ਵੀ ਹਜ਼ਾਰਾਂ ਬੰਦਿਆਂ ਨੂੰ ਲਾਉਂਦੇ ਹੈਗੇ ਆ ਉਹ ਵੈਕਸੀਨ, ਤਾਂ ਉਹਨਾਂ 'ਚ ਐਂਟੀਬੋਡੀਜ਼ ਪ੍ਰੋਡਿਊਸ ਹੋ ਰਹੀਆਂ, ਅਤੇ ਉਹਨਾਂ ਨੂੰ ਜਿਹੜਾ ਕਰੋਨਾ ਵਾਇਰਸ ਤੋਂ ਜਿਹੜਾ ਹੈਗਾ ਫਾਇਦਾ ਹੋ ਰਿਹਾ ਵੀ ਉਹ ਇਨਫੈਕਸ਼ਨ ਨਹੀਂ ਹੁੰਦੀ, ਤਾਂ ਫਿਰ ਇਹ ਉਮੀਦ ਹੈਗੀ ਆ ਡਿਸੰਬਰ ਜਨਵਰੀ ਤੱਕ ਇਹ ਜਿਹੜੀ ਵੈਕਸੀਨ ਹੈ ਉਹ ਅਵੇਲੇਬਲ ਹੋ ਜਾਏਗੀ। ਪਰ ਕਿਸ ਕੁਆਂਟਿਟੀ 'ਚ ਹੋਏਗੀ, ਕਿੰਨੇ ਬੰਦਿਆਂ ਨੂੰ ਹੋਏਗੀ, ਇਹ ਗੱਲ ਦੇਖਣ ਵਾਲੀ ਆ। ਉੱਦਾਂ US ਗਵਰਨਮੈਂਟ ਨੇ 2-3 ਕੰਪਨੀਆਂ ਨੂੰ 1.2 billion ਨੂੰ, ਇੱਕ ਨੂੰ 1.6 billion, ਉਹਨਾਂ ਨੂੰ ਠੇਕਾ ਜਿਹੜਾ ਪਹਿਲਾਂ ਹੀ ਦਿੱਤਾ ਹੋਇਆ ਵੀ ਸਾਨੂੰ ਵੀ 300-400 million ਡੋਜ਼ ਚਾਹੀਦੀਆਂ। ਸੋ ਇਸ ਕਰਕੇ ਇਹ ਇਹਨਾਂ ਦੀ ਕੋਸ਼ਿਸ਼ ਹੈਗੀ ਆ ਕਿ ਡੋਜ਼ ਨੂੰ ਜਿਹੜਾ ਪ੍ਰੋਕਿਓਰ ਕਰਕੇ ਤਾਂ ਆਮ ਜਿਹੜਾ ਹੈਗਾ ਸਬਸਿਡਾਈਜ਼ ਰੇਟ ਤੇ, ਜਾਂ ਈਵਨ ਮਤਲਬ ਹੋ ਸਕਦਾ ਵੀ ਬਹੁਤ ਘੱਟ ਪੈਸਿਆਂ ਦਾ ਫ੍ਰੀ ਵੀ ਹੋ ਸਕਦਾ, ਇਹ ਤਾਂ ਗਵਰਨਮੈਂਟ ਡਿਸਾਈਡ ਕਰੂਗੀ, ਪਰ ਜਿਹੜੀ ਆਮ ਮਤਲਬ ਜਿਹੜਾ ਰੇਟ ਮਾਰਕੀਟ ਆ ਉਸ ਤੋਂ ਘੱਟ ਦੇਣਗੇ ਇਹ, ਤੇ ਉਹ ਸਾਰੇ ਅਮਰੀਕਾ ਦੇ ਵਿੱਚ ਅਵੇਲੇਬਲ ਕਰਾਇਆ ਜਾਵੇ। ਸੋ ਲੈਟ ਸੀ ਕਿ ਇਹ ਕੀ ਕਰਦੇ ਆ, ਤੇ ਮਤਲਬ ਉਹ ਆਉਂਦੀਆਂ 19 ਦੇਰ ਤੱਕ ਤਾਂ ਮੇਰਾ ਨਹੀਂ ਖਿਆਲ ਵੀ ਜਿਹੜੇ ਸਕੂਲ ਖੋਲਣੇ ਕੋਈ ਬਾਹਲੀ ਸੇਫਟੀ ਵਾਲੀ ਗੱਲ ਆ, ਕਿਉਂਕਿ ਜਿਹੜਾ ਮਤਲਬ ਬੱਚਿਆਂ ਦਾ ਮਸਲਾ ਆ, ਤੇ ਇਸ ਕਰਕੇ ਪੇਰੈਂਟਸ ਜਿਹੜੇ ਜ਼ਿਆਦਾ ਹੈਗੇ ਉਹ ਵੀ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਇਸ ਹਾਲਾਤ ਸਕੂਲ ਜਾਣ। ਜਿਹੜੇ ਪੇਰੈਂਟਸ ਨੇ ਉਹ ਵੀ ਮੇਰਾ ਨਹੀਂ ਖਿਆਲ ਵੀ ਜ਼ਿਆਦਾ ਪੇਰੈਂਟਸ ਇਹ ਇਸ ਗੱਲ ਦੇ ਹੱਕ 'ਚ ਹੋਣਗੇ ਵੀ ਬੱਚਿਆਂ ਨੂੰ ਵਿਦਾਊਟ ਐਨੀ ਮਤਲਬ ਜਿਹੜਾ ਪ੍ਰਿਕੋਸ਼ਨ ਸਕੂਲ ਭੇਜ ਦਿਓ, ਕੱਲ ਨੂੰ ਬੱਚਾ ਬਿਮਾਰ ਹੋ ਗਿਆ ਤਾਂ ਉਹਦਾ ਕੀ ਹੋ ਸਕਦਾ ਜੀ। ਬਟ ਦੇਖਦੇ ਆਈ ਥਿੰਕ ਜਸਪ੍ਰੀਤ ਜੀ, ਜਿਸ ਤਰ੍ਹਾਂ ਤੁਸੀਂ ਕੁਝ ਸਟੇਟਸ ਮੈਂਸ਼ਨ ਕੀਤੀਆਂ, ਉਹਨਾਂ ਨੂੰ ਕਿੰਨੀ ਛੇਤੀ ਤਰੀਕੇ ਨਾਲ ਰਿਵਰਸ ਕਰਨਾ ਪਿਆ ਆਪਣੀ ਸਕੂਲ ਓਪਨਿੰਗਸ ਨੂੰ, ਬਟ ਫਿਰ ਵੀ ਇਸ ਚੀਜ਼ ਦੇ ਬਾਵਜੂਦ ਜੋ ਸਟੇਟਸ, ਕੁਝ ਸਟੇਟਸ ਫਲੋਰੀਡਾ ਜਿਸ ਤਰ੍ਹਾਂ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ, ਜਿੱਥੇ ਗਵਰਨਰ ਨੇ ਇੱਕ ਆਰਡਰ ਦਿੱਤਾ ਹੈ ਪ੍ਰੈਜ਼ੀਡੈਂਟ ਦੇ ਆਪਾਂ ਕਹਿ ਸਕਦੇ ਹਾਂ ਗਾਈਡ ਲੈ ਕੇ, ਉਹ ਇਹ ਹੈ ਕਿ ਟੀਚਰਸ ਨੂੰ ਸਕੂਲ ਖੋਲ੍ਹਣਾ ਹੀ ਖੋਲ੍ਹਣਾ, ਅਤੇ ਉੱਥੇ ਟੀਚਰਸ ਵੀ ਪ੍ਰੋਟੈਸਟ ਕਰ ਰਹੇ ਹਨ, ਉਹਨਾਂ ਨੇ ਵੀ ਲੀਗਲ ਤੌਰ 'ਤੇ ਇਸ ਚੀਜ਼ ਨੂੰ ਆਪਣੀ ਜਿੱਦਾਂ ਕਹਿੰਦੇ ਰੈਜ਼ਿਸਟੈਂਸ ਦਿਖਾਈ ਹੈ। ਸੋ ਲੈਟਸ ਸੀ ਕਿਸ ਤਰ੍ਹਾਂ ਹੁੰਦੇ। ਜਸਪ੍ਰੀਤ ਜੀ, ਅਨਫੋਰਚੁਨੇਟਲੀ ਸਮਾਂ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ, ਐਂਡ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਇਹ ਸ਼ੋਅ ਹਰ ਹਫ਼ਤੇ ਟਿਊਜ਼ਡੇ 7:30 PM ਈਸਟਰਨ ਲਾਈਵ ਤੁਹਾਡੇ ਨਾਲ ਆਉਂਦਾ। ਅਗਰ ਤੁਸੀਂ ਇਸ ਸ਼ੋਅ ਨੂੰ ਮਿਸ ਕਰਤਾ, ਤੁਸੀਂ ਸੋਸ਼ਲ ਮੀਡੀਆ 'ਤੇ ਇਹਨੂੰ ਵੇਖ ਸਕਦੇ ਹੋ, ਅਤੇ ਸ਼ਾਮ ਨੂੰ 12:30 ਈਸਟਰਨ, 9:30 ਪੈਸਿਫਿਕ ਟਾਈਮ ਇਹਦਾ ਰਿਪੀਟ ਵੀ ਤੁਸੀਂ ਵੇਖ ਸਕਦੇ ਹੋ ਜਸ ਪੰਜਾਬੀ 'ਤੇ। ਬਟ ਅਗੇਨ ਜਸਪ੍ਰੀਤ ਜੀ, ਜਾਂਦੇ ਜਾਂਦੇ ਮੈਂ ਤੁਹਾਡਾ ਕੁਛ ਓਪੀਨੀਅਨ ਲੈਣਾ ਚਾਹੁੰਦੀ ਹਾਂ। ਇੱਕ ਬਹੁਤ ਵੱਡੀ ਕਾਇੰਡ ਆਫ ਕੁਐਸਚਨ ਇਸ ਵੇਲੇ ਪੋਲੀਟੀਕਲ ਤੌਰ 'ਤੇ ਚੱਲ ਰਿਹਾ, ਉਹ ਇਹ ਹੈਗਾ ਕਿ ਵਾਈਸ ਪ੍ਰੈਜ਼ੀਡੈਂਟ ਜੋ ਬਾਈਡਨ ਕਿਹਨਾਂ ਨੂੰ ਚੁਣਨਗੇ ਆਪਣੀ VP, ਆਪਣੀ ਵਾਈਸ ਪ੍ਰੈਜ਼ੀਡੈਂਟ ਦੇ ਲਈ, ਅਤੇ ਕੁਛ ਰੂਮਰਸ ਹਨ ਕਿ ਔਰਤ ਹੋਏਗੀ, ਇੱਕ ਵੁਮੈਨ ਆਫ ਕਲਰ ਹੋਏਗੀ, ਐਫਰੀਕਨ ਅਮੈਰੀਕਨ ਮੇ ਬੀ, ਬਟ ਡੈਫੀਨੇਟਲੀ ਲੱਗਦਾ ਕਿ ਔਰਤ ਹੀ ਹੋਏਗੀ ਜੋ ਉਹਨਾਂ ਦੀ ਸ਼ਾਰਟ ਲਿਸਟ ਹੈ। ਤੁਹਾਡੇ ਖਿਆਲ 'ਚ ਉਹਨਾਂ ਨੂੰ ਕਿਹਨੂੰ ਚੁਣਨਾ ਚਾਹੀਦਾ? ਇਹਦੇ ਬਾਰੇ ਆਪਾਂ ਉਹਨਾਂ ਨੂੰ ਕੀ ਗਾਈਡ ਕਰ ਸਕਦੇ, ਉਹਨਾਂ ਨੂੰ ਜ਼ਿਆਦਾ ਪਤਾ ਉਹਨਾਂ ਦੀ ਕੰਪੇਨ ਨੂੰ ਕਿ ਕੌਣ ਹੋ ਸਕਦੀ ਹੈ? ਵੈਸੇ ਉਹਨਾਂ ਦਾ ਜਿਹੜਾ ਮੇਨ ਕ੍ਰਾਈਟੇਰੀਆ ਉਹ ਤਾਂ ਇਹ ਆ ਕਿ ਪਹਿਲਾਂ ਤਾਂ ਇਹ ਹੋਵੇ ਵੀ ਉਹ ਮਤਲਬ ਜਿਹੜੀ ਹੈਗੀ ਲੇਡੀ ਹੋਵੇ ਜਿਹੜੀ ਕਿ ਉਹਨਾਂ ਨਾਲ ਠੀਕ ਚੱਲ ਸਕੇ, ਇਹ ਨਾ ਹੋਵੇ ਕਿ ਮਤਲਬ ਜਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਬਾਈਡਨ ਦੀ ਜਿਹੜੀ ਆ ਓਬਾਮਾ ਨਾਲ ਰਹੀ ਆ ਉਦਾਂ ਦੀ ਕੋਆਰਡੀਨੇਸ਼ਨ ਹੋਵੇ। ਦੂਜਾ ਇਹਨਾਂ ਦਾ ਇਹ ਵੀ ਕੰਸਰਨ ਆ ਕਿ ਕੋਈ ਏਦਾਂ ਦੀ ਨਾ ਹੋਵੇ ਕਿ ਜਿਹੜੀ ਸਾਫਟ ਟਾਰਗੇਟ ਬਣ ਸਕੇ ਟਰੰਪ ਕੰਪੇਨ ਲਈ, ਕਿ ਉਹਦੇ ਨਾਲ ਕੋਈ ਇਸ ਕਿਸਮ ਦੀਆਂ ਗੱਲਾਂ ਜੁੜੀਆਂ ਹੋਣ ਕਿ ਉਹਨੂੰ ਹੀ ਉਹ ਟਾਰਗੇਟ ਕਰਕੇ ਤੇ ਜਿਹੜੀ ਇਹਨਾਂ ਦੀ ਕੰਪੇਨ ਹੈਗੀ ਆ ਉਹਨੂੰ ਵੀਕ ਕਰ ਦੇਣ, ਤੇ ਉਹਦਾ ਜਿਹੜਾ ਮਤਲਬ ਪਾਸਟ ਹੈਗਾ ਉਹ ਬਿਲਕੁਲ ਮਤਲਬ ਕਲੀਅਰ ਤੇ ਵਿਦਆਊਟ ਐਨੀ ਕੰਟਰੋਵਰਸੀ ਚਾਹੀਦਾ। ਵੈਸੇ ਜਿਹੜੀ ਜਿਹੜੀ ਸ਼ਾਰਟ ਲਿਸਟਿੰਗ ਉਹਦੇ ਵਿੱਚ ਤਾਂ ਕਈ ਨਾਂ ਨੇ, ਸੂਜ਼ਨ ਰਾਈਸ ਦਾ ਵੀ ਹੈਗਾ ਤੇ ਕਮਲਾ ਹੈਰਿਸ ਦਾ ਵੀ ਆ ਤੇ ਮਤਲਬ ਹੋਰਾਂ ਦੇ ਵੀ ਆ, ਪਰ ਇਹ ਹੁਣ ਅਜੇ ਤੱਕ ਤਾਂ ਉਹਨਾਂ ਨੇ ਪਹਿਲਾਂ ਕਹੇ ਸੀ ਇਸ ਵੀਕ ਅਨਾਊਂਸ ਕਰਾਂਗੇ, ਹੁਣ ਉਹਨਾਂ ਨੇ ਕਿਹਾ ਅਗਲੇ ਵੀਕ ਕਰਾਂਗੇ। ਸੋ ਅਜੇ ਕਲੀਅਰ ਨਹੀਂ ਹੈਗੀ ਗੱਲਬਾਤ, ਇਹਦਾ ਮਤਲਬ ਆ ਵੀ ਉੱਥੇ ਕੋਈ ਅਜੇ ਆਪਸ ਦੇ ਵਿੱਚ ਉਹਨਾਂ ਦੀ ਮਤਲਬ ਸਹਿਮਤੀ ਨਹੀਂ ਹੋਈ ਉਹਨਾਂ ਦੇ ਸਟਾਫ ਦੇ ਵਿੱਚ ਵੀ ਕਿਹਨੂੰ ਕਰਨਾ, ਤਾਂ ਹੀ ਉਹਨਾਂ ਨੇ ਇੱਕ ਵੀਕ ਲਈ ਪੋਸਟਪੋਨ ਕੀਤਾ। ਸੋ ਅਗਲੇ ਵੀਕ ਤੱਕ ਹੋਏਗਾ, ਤੇ ਇਹ ਤਾਂ ਹੈ ਹੀ ਆ ਡੈਫੀਨੇਟਲੀ ਵੀ ਇਟ ਵਿਲ ਬੀ ਅ ਲੇਡੀ,
ਪਰ ਉਹਨਾਂ ਦਾ ਇਹ ਹੈਗਾ ਵੀ ਇੱਕ ਤਾਂ ਉਹਦਾ ਜਿਹੜਾ ਪਾਸਟ ਹੈ ਵੀ ਇੱਦਾਂ ਦਾ ਨਾ ਹੋਵੇ ਵੀ ਉਹਦੇ 'ਤੇ ਕੋਈ ਅਟੈਕ ਕੀਤਾ ਜਾ ਸਕੇ ਕਿਸੇ ਗੱਲ ਦਾ ਵੀ, ਅਤੇ ਦੂਜਾ ਇਹ ਹੈਗਾ ਕਿ ਉਹ ਜਿਹੜੇ ਇਸ਼ੂਜ਼ ਨੇ ਉਹਨਾਂ 'ਤੇ ਜਿਹੜੀ ਹੈਗੀ ਬਾਈਡਨ ਦੇ ਨਾਲ ਉਹਦੀ ਸਹਿਮਤੀ ਹੋਣੀ ਚਾਹੀਦੀ ਆ। ਸੋ ਇਹ ਦੋ ਗੱਲਾਂ ਨੇ, ਬਾਕੀ ਦੇਖਦੇ ਹਾਂ ਲੈਟਸ ਸੀ ਕਿ ਕਿਹਨੂੰ ਕਰਦੇ ਆ। ਜੀ ਜੀ, ਜਸਪ੍ਰੀਤ ਸਿੰਘ, ਅਟਰਨੀ ਐਟ ਲਾਅ, ਤੁਹਾਡੇ ਆਫਿਸਿਸ ਵੱਖ ਵੱਖ ਨੇਸ਼ਨ ਵਾਈਡ ਲੋਕੇਸ਼ਨਸ ਨਿਊਯਾਰਕ, ਕੈਲੀਫੋਰਨੀਆ 'ਤੇ ਅਵੇਲੇਬਲ ਹਨ। ਤੁਹਾਡੀ ਸਾਰੀ ਜਾਣਕਾਰੀ ਸਕਰੀਨ 'ਤੇ ਲਿਖੀ ਹੋਈ ਹੈ, ਤੁਹਾਨੂੰ ਕੋਈ ਵੀ ਡਾਇਰੈਕਟਲੀ ਜ਼ਰੂਰ ਸੰਪਰਕ ਕਰ ਸਕਦਾ ਹੈ। ਅਤੇ ਜਸਪ੍ਰੀਤ ਜੀ, ਇਸੇ ਤਰ੍ਹਾਂ ਤੁਹਾਨੂੰ ਮਿਲਾਂਗੇ ਅਗਲੇ ਹਫਤੇ 7:30 ਈਸਟਰਨ ਲਾਈਵ ਓਨਲੀ ਔਨ ਜਸਟ ਪੰਜਾਬੀ। ਸਤਿ ਸ਼੍ਰੀ ਅਕਾਲ। ਅਤੇ ਮੈਂ ਬਾਕੀ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਹਾਂ, ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੁਐਸਚਨਸ, ਕੰਸਰਨਸ, ਕਮੈਂਟਸ ਇਸ ਪ੍ਰੋਗਰਾਮ ਨੂੰ ਲੈ ਕੇ ਜਾਂ ਇਸ ਮੁੱਦੇ ਨੂੰ ਲੈ ਕੇ ਤੁਸੀਂ ਜ਼ਰੂਰ ਸਾਨੂੰ ਵੀ ਲਿਖ ਸਕਦੇ ਹੋ, info@justbroadcasting.com, ashmita@justbroadcasting.com। ਮਿਲਦੇ ਹਾਂ ਅਗਲੇ ਹਫਤੇ। ਸਤਿ ਸ਼੍ਰੀ ਅਕਾਲ।